जो बोले सो निरभय भगवान वाल्मीकि महाराज की जय। श्री श्री 108 सतगुरु ज्ञाननाथ महाराज की जय। दोहरा जेसां उत्ते लाई समाधि सतगुरु 12 साल मंदिर गया उसारिया उस थां शरदा नाल। सतगुर मेरे पातशाह कलयुग दे अवतार वाल्मीकि भगवान दा करके मंदिर तैयार। दूजे दिन दीवान विच पूरन दे भगवान तख्त बराजे सतगुरु लगे इंज फरमान। सतगुरु बोले प्यारिओ साडा ये विचार एक कमरा लंगर वास्ते संगता करन तैयार। करन डंडौत शक्तिया साहिब मेरे समरथ अकुट भंडारे प्रभु दे कुंजिया सतगुर हथ। इट्टा लोहा लकड़ी सीमेंट बजरी रेत सब कुछ आपे आ रहा सतगुर जानन भेत। गुरसेवक सतगुर दासी मिस्त्री कौमी खिदमतगार नाल उस दे चोणवें कारीगर हुशियार। हथी सेवा करन लई सेवक शरदावान पहुंचे गुरस्थान ते प्यारा विच गलतान। लागे जागे पिंड जो गुरमुख शरदावान जथे बना के पहुंच गए सतगुर दे स्थान। वाल्मीकि भगवान दा हिरदे अंदर वास होया शुरू सारिया सतगुर बख्शी दास। लंगर दे लई छत के सोना सुंदर हाल लागे खूही उस ते बन गई चावां नाल। टिंडा वाली महल से कोही दा शिंगार पैंदी विच चुबच्चे आ जांदी जही निशार। लगदे हथ श्रद्धालुआ हथ रख सतगुर ते डोर। संगत दे विश्राम लई छत लिया कमरा होर। उदम करके संगता एक कमरा होर विशाल सतगुर जी दे वास्ते छत लिया चावां नाल। सेवा दा कुंभ सतगुरा लाया वे संसार। तो ही जहानी करन लई अत उच्चा किरदार। जो सन थमी धर्म दी नेक पुरुष इंसान। लंगर दे लई रस्ता कमरिया लई समान। इसदा सुन के दास ते कर बख्शिश महाराज। जद तो चोला बख्शिया गुरु गरीब नवाज। शक्ति भगति दास नो साहिब मेरे समरथ। हर सेवा बल दास ते उड़ उड़ जांदे हथ। चोला सच्चे गुरा दा जातो लग्या अंग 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 अंदर उड़ जा उड़तिया चढ़ गया मजीठी रंग। कही टोकरी दास लई सतगुर दा वरदान। पूरन पूरन होए सतगुर बख्शिया मान। सेवा करदिया संगता सतगुर जी दे धाम। करदे हथ सारिया फिरदा जपता नाम। प्रभात नाथ ते प्रेम नाथ अबर नाथ दरवेश। आद प्रसंग बिरतिया लाके बैन हमेश। शंभूनाथ महात्मा करके सतगुर जात। मंदिर अंदर बनता सतगुर नूं प्रसाद। संगतां नूं प्रसाद प्यारा मागी नाथ जो हुक्मां दा पाबंद। उसनूं बख्शिया सतगुरा लंगर दा प्रबंध। फिर सतगुर ते बोल के मिश्री मिठे बोल। जिस निर्धन निर्माण नो सद के सतगुर कोल। सतगुर बोले पूर्णा एने बोल उकथ। ए सेवा दी टोकरी कही जो तेरे हथ। इसनूं रख ते सांभ के बैठ के छक लै जल। साडे नाल गुजरने हुण जिंदगी दे पल। ये सतगुर दिया बख्शिशा सतगुर दा इकबाल। सेवा बख्शी दास तो सतगुर अपने नाल। इधर शुरू उसारिया सतगुर दे स्थान। उधर लंगर वरतदा छक दे शरदावान। चौह वर्ना दिया संगता आउंदिया सिर दे भार। सब लई सांझी बालता सतगुर दा दरबार। ये सतगुर दे चोज ने जानन दीन दयाल। इस सेवक नूं सतगुरा हरदम रखदे नाल। ऐसी इस गुलाम लई सतगुर दे दिल खिच। उठदिया बहंदिया दास नूं रखण
अड़दल विच मालिश वस्त्र बदलने करना जद इशनान पूरन पूर्णाख के देंदे गुरवरदान रागी कवि संगीतकार सतगुर दे स्थान आग्या लैके गुरा दी लाउंदे रोज दीवान दिनों हुण उसारिया राती होए सतसंग पूरे करदे सतगुरु हर प्राणी दी मंग पुत्रा बाजो तरसदे जो चरनी आउण सरस बज बहारा उन्हां दे घर विच फेरा पाउण किरम रोग सन जिन्हां नूं लाए खुद भगवान करे भगूती उन्हां दे टुकड़े दा कल्याण फस गए हौमे रोग विच जो प्राणी अणजान पाप उन्हां दे धो गया सतगुर जी दा ज्ञान हिरदे पश्चाताप कर मन लीते जिन्हां दोष खुशियां बख्शिया उन्हां नूं समझ गुरा निर्दोष मोहों जो कुछ बोलदे सेवक शरदा बाण दिल दी बोली समझदे सतगुर जानी जाने तीरथ उत्ते संगता बन बन आउण कतार वाल्मीक भगवान दी हो रही जय जयकार एक दिन करना रब दा सतगुर दा प्रताप ए रमजाह परमेश्वरी समझन सतगुर आप चरण दबाउंदिया गुरा दी करदिया बात अखी देखी दास ने करा बात उस रात गुर चरना विच पद्मसी उस तो बहंदिया सार नजर आए ब्रह्मांड कई दिसे संसार इस वक्ति सतगुरा इउं मुकाई बाट ज्यों अर्जन नूं कृष्ण चो दिसपिया रूप विराट सतगुर जी दे पदम चो पैंदिया चमत्कार आए हुलारे रो नूं लूलू विच कमार जो कुछ डिठा दास दे कर्मा वाली अख ओहले हो गए नजर तो ओ जलवे प्रतख फिर प्राप्त करन लई ओ जलवा अनमोल अर्जा कीतिया दास ने दिल शब्दा विच घोल सतगुर हसे हस के कीता इउं अरसाद मिलदा जलवा पूरना गुर शब्द तो बाद बचन गुरा दे सुनदिया संगी कई ख्याल फिर चरण गुरा दे दास ने धोते हंजुआ नाल दिलों पुकारा कीतिया जोड़ जोड़ के हथ सतगुर सच्चे पातशाह सर्व कला समरथ अंजुआ भिजे सतगुरा सेवक दी अरदास बख्शो इस निर्माण नूं शब्द सुरत दी रास उसी घड़ी सुलखने अद्धी रात तो बाद हो गई शुरू विसाख दी जद है सी संगरांद दिन तेरा अप्रैल दा शुभ घड़ी बुधवार 1952 सन गिनती अनुसार उधर कणका पक्किया इधर पक्किया प्यार सुन के उठे गुरु जद हौकिया भरी पकार ऐसा समय एकांत सी ना रौला ना शोर वाल्मीक भगवान बिन लागे कोई ना होर होए दयालु पातशाह ऋषिया दे सुल्तान उठ के बह गए सतगुरु लगे इंज फरमान सतगुर बोले पूर्णा ईश्वर दे खेल तेरा साडा प्यारिया जुगा जुगा दा मेल लिख के आदर मैन विच आद कवि ए गल आउंदे जांदे जिस्म ने रहंदी जोत अटल यह बात अगम दी यह विशा विशाल मानस जामा जीव नूं मिलदा कर्मा नाल बंदगी दा फल मिल गया मिलिया जन्म अमोल भगती पिछले जन्म दी विरसा तेरे कोल भगती बख्शे भगत नूं आपे ही पहचान भगती करदिया भगत बनन भगवान नौ द्वारे जिस्म दे दिसते ने प्रतख है पर 10वें द्वार दी कुंजी सतगुर हथ काम वासना पुरुष नूं देंदी नरक भुचा इस नूं वस विच कीतिया बंदा बने खुदा बख्शिश करदे गुरु ते मिहर करे करतार शब्द सहारे आत्मा पहुंचे 10वें द्वार
ਆਦਿ ਪੁਰਖ ਦੀ ਆਰਸੀ ਸਤਿਗੁਰ ਦੀ ਤਸਵੀਰ। ਸਤਿਗੁਰ ਵਿੱਚੋਂ ਪ੍ਰਭੂ ਨੂੰ ਦੇਖਣ ਭਗਤ ਅਖੀਰ, ਧਿਆਨ ਗੁਰੂ ਦਾ ਧਰਦਿਆ ਸ਼ਬਦੋਂ ਮਿਲੇ ਗਿਆਨ। ਸ਼ਬਦ ਸੁਰਤ ਦੇ ਮੇਲ ਚੋਂ ਪ੍ਰਗਟੇ ਖੁਦ ਭਗਵਾਨ, ਨਾਭੀ ਚੱਕਰੋ ਸੁਰਤ ਫਿਰ ਲੈ ਜਾਏ ਦਸਵੇਂ ਦਵਾਰ। ਜਿੱਥੇ ਭੁੱਖ ਨਾ ਤ੍ਰੀ ਹੈ ਕੇਵਲ ਸ਼ਬਦ ਉਧਾਰ, ਅਨਹਦ ਵਾਚਾ ਪ੍ਰਭੂ ਦਾ ਸ਼ਬਦ ਸੁਰਤ ਹੋਏ ਸਾਚ ਬਖਸ਼ਿਸ਼। ਬਖਸ਼ੇ ਗੁਰੂ ਦੀ ਸਵਾਸਾਂ ਨੂੰ ਪਰਵਾਜ, ਉਹ ਹੰਗ ਸੋ ਹੰਗ ਸ਼ਬਦ ਦੀ ਦਾਤ ਸਤਿਗੁਰਾਂ ਪਾਸ। ਐੜਾ ਪਿੰਗਲਾ ਸੁਖਮਨਾ ਸ਼ਬਦ ਸੁਰਤੀ ਦਾਸ, ਸੁਣ ਕੇ ਨਿੰਦਿਆ ਜਗ ਭਗਤ ਜਨ ਕਰਦੇ ਨਹੀਂ ਕ੍ਰੋਧ। ਚੰਗਿਆ ਬੰਦਿਆ ਦਾ ਸਦਾ ਮਾੜੇ ਕਰਮ ਰੋਧ, ਨਜ਼ਰ ਧਰੀ ਜੋ ਦੇਖਿਆ ਪਦਮੋ ਚਮਤਕਾਰ। ਸਭ ਕੁਝ ਅੰਦਰ ਪੁਰਸ਼ ਦੇ ਕਹਿੰਦੇ ਵੇਦ ਪੁਕਾਰ, ਜੋ ਕੁਝ ਪਿੰਡੈ ਸੋ ਬ੍ਰਹਮੰਡੇ ਰਿਸ਼ੀਆਂ ਦਾ ਫਰਮਾਨ। ਦੇਹੀ ਅੰਦਰ ਪਿਆਰਿਆ ਲੱਖ ਚੰਦਨਮਾ ਭਾਣ, ਇੰਨੇ ਕਹਿ ਕੇ ਸਤਿਗੁਰਾਂ ਬਖਸ਼ਿਸ਼ ਕੀਤੀ ਖਾਸ। ਵਾਲਮੀਕ ਭਗਵਾਨ ਦੇ ਕਰ ਚਰਨੀ ਅਰਦਾਸ, ਸ਼ਬਦ ਗੁਰੂ ਗੁਰ ਬਖਸ਼ਿਆ ਦੱਸ ਕੇ ਗੁਰ ਅਭਿਆਸ। ਚੂਣ ਜਗਾਈ ਆਤਮਾ ਬਖਸ਼ਿਆ ਗੁਰ ਪ੍ਰਕਾਸ਼, ਸ਼ਬਦ ਗੁਰੂ ਦੀ ਬਖਸ਼ ਕੇ ਕੰਨਾਂ ਵਿੱਚ ਸਰੋਤ। ਮਨ ਮੰਦਰ ਵਿੱਚ ਦਾਸ ਦੇ ਗੁਰਾਂ ਜਗਾਈ ਜੋਤ, ਕੰਨਾਂ ਅੰਦਰ ਗੁਰਾਂ ਦਾ ਸ਼ਬਦ ਘੁਲਦਿਆ ਸਾਧ। ਤਨ ਮਨ ਰੋਸ਼ਨ ਕਰ ਗਿਆ ਸਤਿਗੁਰ ਦਾ ਉਪਕਾਰ, ਸ਼ਬਦ ਗੁਰੂ ਦੀ ਰਹਿਮਤਾ ਜੋ ਬਖਸ਼ੇ ਵਰਦਾਨ। ਓਜਲ ਵਾ ਪਰਮੇਸ਼ਵਰੀ ਹੋ ਨਾ ਸਕਣ ਬਿਆਨ, ਸਤਿਗੁਰੂ ਕਹਿੰਦੇ ਪੂਰਨਾ ਜਨਮ ਜਨਮ ਦਾ ਸਾਥ। ਇਸ ਆਸ਼ਰਮ ਦੇ ਪੁੰਜਿਆ ਅੱਜ ਤੋਂ ਤੇਰੇ ਹੱਥ, ਪੂਰਨ ਗੁਰ ਪਰਮੇਸ਼ਰਾ ਬਖਸ਼ ਬਖਸ਼ ਵਰਦਾਨ। ਚਰਨੀ ਲੱਗੇ ਦਾਸ ਨੂੰ ਚਾੜ ਦਿੱਤਾ ਸਮਾਨ ਦੋਹਰਾ, ਪਾਰੇ ਉਪਕਾਰੀ ਸਤਿਗੁਰ ਦਾਤੇ ਬਖਸ਼ ਬਖਸ਼ ਵਰਦਾਨ। ਬਖਸ਼ਿਆ ਪੂਰਨ ਨਿਰਦੰਤਾਏ ਸ਼ਬਦ ਗੁਰੂ ਦਾ ਗਿਆਨ, ਸ਼ਬਦ ਗੁਰੂ ਪਰਮਾਤਮਾ ਗੁਰੂ ਕਰੀਬ ਨਵਾਜ। ਪਾਤਸ਼ਾਹ ਦੇ ਪਾਤਸ਼ਾਹ ਰਿਸ਼ੀਆਂ ਦੇ ਸਰਤਾਜ, ਹਰਿਦਿਆ ਸਿਧਿਆ ਸ਼ਕਤੀਆ ਰਹਿਮਤ ਜਿਸੇ ਕੋਲ। ਕਰਨ ਮਰਾਦਾ ਪੂਰੀਆ ਸਤਿਗੁਰ ਤੇ ਅੰਮ੍ਰਿਤ ਕੋਲ। ਗੁਰ ਗਿਆਨਨਾਥ ਮਹਾਰਾਜ ਜੀ ਸਰਬ ਕਲਾ ਸਮਰੱਥ, ਸ਼੍ਰੀ ਵਾਲਮੀਕ ਭਗਵਾਨ ਦਾ ਜਿਸ ਦੇ ਸਿਰ ਤੇ ਹੱਥ। ਆਦਿ ਪੁਰਖ ਦਾ ਕਰਨ ਲਈ ਪ੍ਰਗਟ ਤੀਰਥ ਧਾਮ, 12 ਸਾਲ ਸਮਾਧੀਆ ਲਾਈਆ ਜਿਸ ਵਰਿਆਮ। ਨਾ ਕੁਝ ਖਾਧਾ ਸਤਿਗੁਰਾਂ ਨਾ ਕੁਝ ਪੀਤਾ ਪਾਨ, ਸਵੰਤੀ ਬੁੰਦਾ ਬਖਸ਼ਿਆ ਸ਼੍ਰੀ ਵਾਲਮੀਕ ਭਗਵਾਨ। ਸਰਦੀਆਂ ਗਰਮੀਆਂ ਬਾਦਸ਼ਾਹ ਝੱਕੜ ਤੇ ਤੂਫਾਨ, ਨੰਗੇ ਪਿੰਡੀ ਝੱਲਿਆ ਸਤਿਗੁਰ ਸ਼ਕਤੀਵਾਨ। ਭਾਰੇ ਪੁਕਾਰੀ ਸਤਿਗੁਰਾਂ ਸਹਿ ਕੇ ਕਸ਼ਟ ਹਜ਼ਾਰ, ਪ੍ਰਗਟ ਕਰਕੇ ਕੇਂਦਰੀ ਤੀਰਥ ਵਿਸੰਸਾਰ। ਫਿਰ ਗਿਆਨਨਾਥ ਮਹਾਰਾਜ ਜੀ ਕਲਯੁਗ ਦੇ ਅਵਤਾਰ, ਵਾਲਮੀਕ ਭਗਵਾਨ ਦਾ ਕਰਕੇ ਮੰਦਰ ਤਿਆਰ। ਇਸ ਦਾਸਨ ਕੇ ਦਾਸ ਦੇ ਧਰ ਕੇ ਸਿਰ ਤੇ ਹੱਥ, ਰੋਸ਼ਨ ਕੀਤੀ ਆਤਮਾ ਸਾਹਿਬ ਮੇਰੇ ਸਮਰੱਥ। ਕੰਨਾਂ ਅੰਦਰ ਬਖਸ਼ ਕੇ ਸਤਿਗੁਰ ਸ਼ਬਦ ਸਰੋਤ, ਹਿਰਦੇ ਬਖਸ਼ੀ ਦਾਸ ਤੇ ਗੁਰੂ ਵਾਲਮੀਕ ਦੀ ਜੋਤ। ਸੁੰਦਰ ਕਾਪੀ ਬਖਸ਼ ਕੇ ਸਤਿਗੁਰੂ ਉਸੇ ਦਿਨ, ਬਖਸ਼ੀ ਕਲਮ ਦਵਾਤ ਸੀ ਜੋ ਵਿਦਿਆ ਦਾ ਚਿੰਨ। ਫਿਰ ਫਰਮਾਇਆ ਸਤਿਗੁਰਾ ਬੇਟਾ ਪੂਰਨ ਨਾਥ, ਵਾਲਮੀਕ ਭਗਵਾਨ ਦੀ ਸ਼ਕਤੀ ਤੇਰੇ ਸਾਥ। ਸਾਡਾ ਇਹ ਵਰਦਾਨ ਹੈ ਪੂਰਨ ਬਰਖੁਰਦਾਰ, ਤੂੰ ਕਰਨਾ ਹੈ ਕੌਮ ਲਈ ਕੌਮੀ ਗ੍ਰੰਥ ਤਿਆਰ। ਜਦ ਤੋਂ ਬ੍ਰਹਮੰਡ ਸਾਜਿਆ ਸ਼੍ਰੀ ਵਾਲਮੀਕ ਭਗਵਾਨ, ਤਦ ਤੋਂ ਪੈਦਾ ਹੋਏ ਨੇ ਬੜੇ ਬੜੇ ਵਿਦਵਾਨ। ਦਿਲ ਤੋਂ ਲਿਖੇ ਲਿਖਾਰੀਆ ਕਾਲੇ ਅੱਖਰ ਜੋ ਵੰਡੀ, ਉਹਨਾਂ ਜਗ ਨੂੰ ਸੂਰਜ ਵਰਗੀ ਲੋ। ਜੁਗਾ ਜੁਗਾ ਦੀ ਸਾਧਨਾ ਭਗਤੀ ਦਾ ਪ੍ਰਕਾਸ਼, ਵਾਲਮੀਕ ਭਗਵਾਨ ਦਾ ਹਿਰਦੇ ਤੇਰੇ ਵਾਸ।
ਆਦਿ ਕਵੀਦੀਆਂ ਸ਼ਕਤੀਆਂ ਬਰਕਤ ਤੇਰੇ ਕੋਲ। ਕੌਮੀ ਰਾਹ ਰੁਸ਼ਨਾਉਣਗੇ ਪੂਰਨ ਤੇਰੇ ਬੋਲ। ਕਰਾਮਾਤ ਪਰਮੇਸ਼ਵਰੀ ਹਰ ਇੱਕ ਹੁੰਦਿਆ ਪਾਸ। ਲੇਖੇ ਲਾ ਦੇ ਕੌਮ ਲਈ ਜ਼ਿੰਦਗੀ ਦਾ ਹਰ ਸਵਾਸ। ਕਵਿਤਾ ਦਾਤ ਪੈਗੰਬਰੀ ਇਹ ਦੌਲਤ ਅਨਮੋਲ। ਵਾਲਮੀਕ ਭਗਵਾਨ ਦਾ ਵਿਰਸਾ ਤੇਰੇ ਕੋਲ। ਚਾਨਣ ਬਖਸ਼ਣ ਜਗ ਨੂੰ ਜੋ ਅੱਜ ਵੇਦ ਪੁਰਾਣ। ਝੌਂਪੜੀਆਂ ਵਿੱਚ ਬੈਠ ਕੇ ਲਿਖਦੇ ਰਹੇ ਵਿਦਵਾਨ। ਸਭ ਤੋਂ ਉੱਚਾ ਕਲਮ ਦਾ ਰੁਤਬਾ ਵਿੱਚ ਸੰਸਾਰ ਕਰਦੀ ਸਜਦੇ ਰਹੀ ਹੈ ਕਲਮਾਂ ਨੂੰ ਤਲਵਾਰ। ਫੌਜਾਂ ਹੁਕਮ ਹਕੂਮਤਾਂ ਉਹਨਾਂ ਕੌਮਾਂ ਪਾਸ। ਜਿਨ੍ਹਾਂ ਰੱਖੇ ਆਪਣੇ ਅੱਖੀਆਂ ਵਿੱਚ ਇਤਿਹਾਸ। ਸਤਿਗੁਰ ਸੱਚੇ ਗੁਰਾਂ ਦਾ ਹੁਕਮ ਸੁਣਦਿਆ ਸਾਰ। ਇਸ ਦਾਸਨ ਕੇ ਦਾਸ ਨੇ ਹੋ ਕੇ ਸਿਰ ਦੇ ਭਾਰ। ਚਰਨ ਚੁੰਮੇ ਗੁਰਦੇਵ ਦੇ ਪੂਰਨ ਸ਼ਰਧਾ ਨਾਲ। ਫਿਰ ਕਿਹਾ ਜਵਾਨੋ ਦਾਸ ਨੇ ਦੁਖੀਆ ਦੇ ਅੰਗਪਾਲ। ਧੰਨ ਧੰਨ ਸ਼ਕਤੀਵਾਨ ਨੇ ਸ਼੍ਰੀ ਵਾਲਮੀਕ ਮਹਾਰਾਜ। ਜਿਸਨੇ ਬਖਸ਼ਿਆ ਆਪ ਨੂੰ ਤ੍ਰੈਲੋਕੀ ਦਾ ਤਾਜ। ਧੰਨ ਧੰਨ ਸਤਿਗੁਰੂ ਆਪ ਹੋ ਸ਼ਕਤੀਵਾਨ ਮਹਾਨ। ਮੁਕਤੀ ਬਖਸ਼ਣ ਆਪ ਦੇ ਦੁਨੀਆਂ ਨੂੰ ਵਰਦਾਨ। ਇਸ ਕੌਮੀ ਇਤਿਹਾਸ ਨੂੰ ਸਤਿਗੁਰ ਲਿਖਣਾ ਆਪ। ਇਸ ਨਿਰਧਨ ਤੇ ਨਿਰਧਨ ਨੇ ਆਪ ਦਾ ਕੇਵਲ ਜਪਣਾ ਜਾਪ। ਜੋਤ ਅਗੰਮੀ ਆਪ ਦੇ ਆਪ ਲਿਖਾਵਨ ਹਾਰ। ਇਸੇ ਵਕਤ ਆਪ ਦਾ ਹੈ ਝਾੜੂ ਬਰਦਾਰ। ਲਿਖਣ ਹਾਰੇ ਆਪ ਹੋ ਸਰਬ ਕਲਾ ਸਮਰੱਥ। ਜੇਕਰ ਧਰਿਆ ਆਪ ਨੇ ਸਿਰ ਬਖਸ਼ਿਸ਼ ਦਾ ਹੱਥ। ਹੋ ਸਕਦਾ ਫਿਰ ਕਲਰਾਂ ਵਿੱਚੋਂ ਮਹਿਕ ਪਵੇ ਖੁਸ਼ਬੂ। ਪ੍ਰਗਟ ਹੋਏ ਟਹਿਣੇ ਵਿੱਚੋਂ ਸੂਰਜ ਵਰਗੀ ਲੋ। ਕਾਗਜ਼ ਕਲਮ ਦਵਾਤ ਆਪ ਆਪੇ ਹੈ ਸ਼ਬਦ ਸਰੋਤ। ਮਨ ਮੰਦਰ ਵਿੱਚ ਬਖਸ਼ਣੀ ਸਤਿਗੁਰੂ ਆਪਣੀ ਜੋਤ। ਸਤਿਗੁਰ ਜੀ ਦੇ ਬਚਨ ਸੁਣ ਕਰ ਗੁਰੂ ਨੂੰ ਪ੍ਰਣਾਮ। ਕਲਮ ਸੁਹਾ ਕੇ ਗੁਰ ਚਰਨਾਂ ਦੇ ਕੋਲ ਲੈ ਸਤਿਗੁਰੂ ਦਾ ਨਾਂ। ਪੂਰਨ ਲੇਖੇ ਲਾ ਕੇ ਜ਼ਿੰਦਗੀ ਦਾ ਹਰ ਸਵਾਸ। ਆਦਿ ਕਵੀ ਨੂੰ ਸਿਮਰ ਕੇ ਲਿਖਣ ਲਗਾ ਇਤਿਹਾਸ। ਦੋਹਰਾ ਕਦੀ ਤੇਰਾ ਸੀ ਪੁਜਾਰੀ ਸੰਸਾਰ ਵਾਲਮੀਕੀ। ਹੁੰਦੀ ਜਗ ਤੇ ਸੀ ਤੇਰੀ ਜੈ ਜੈਕਾਰ ਵਾਲਮੀਕੀ। ਕਦੋਂ ਉਦੋਂ ਜਦੋਂ ਸਾਰਾ ਬ੍ਰਹਿਮੰਡ ਹੈ ਸੀ। ਨਿਰਾ ਧੰਦੂਕਾਰ ਨਾ ਕੋਈ ਪਸ਼ੂ ਨਾ ਪਰਿੰਦਾ ਨਾ ਕੋਈ ਨਰ ਨਾ ਨਾਰ। ਨਾ ਸੀ ਸੂਰਜ ਨਾ ਚੰਨ ਨਾ ਸੀ ਰੁੱਤਾਂ ਦੇ ਨਜ਼ਾਰੇ। ਨਾ ਸੀ ਬਾਗ ਨਾ ਬਗੀਚੇ ਨਾ ਸੀ ਫੁੱਲਾਂ ਦੇ ਹਲਾਰੇ। ਉਦੋਂ ਇੱਕੋ ਅਜਰ ਅਮਰ ਵਾਲਮੀਕ ਭਗਵਾਨ। ਜਿਹਦੀ ਸ਼ਕਤੀ ਮਹਾਨ ਜਿਨੇ ਰਚਿਆ ਜਹਾਨ। ਉਹਨੇ ਸਤਰੰਗੀ ਪੀਂਘਦੀ ਸੀ ਕਲਮ ਸੀ ਬਣਾਈ। ਵਿੱਚ ਨੀਲੇ ਨੀਲੇ ਅੰਬਰਾਂ ਦੇ ਘੋਲ ਦਿੱਤੇ ਸਿਆਹੀ। ਉਹਨੇ ਮੋਰ ਦੀ ਹੀ ਪੰਖੜੀ ਨੂੰ ਬਖਸ਼ੀ ਰਸੈਣ। ਜਿਨੇ ਭੋਜ ਦੇ ਪੱਤਰਾਂ ਤੇ ਉਕਰੀ ਰਮੈਣ। ਉਹਦੀ ਕਾਲ ਕੁਰਬਾਨੀ ਤੋਂ ਚਾਹੀਏ ਵਾਰ ਵਾਰ। ਜਿਨੇ ਥੰਮਾਂ ਤੋਂ ਬਗੈਰ ਹੀ ਉਸਾਰਿਆ ਜਹਾਨ। ਉਹਦੇ ਨੂਰ ਦਾ ਜ਼ਹੂਰ ਚੰਨ ਸੂਰਜ ਸਿਤਾਰੇ। ਪਿਆ ਸਾਰਾ ਬ੍ਰਹਿਮੰਡ ਉਹਦੀ ਆਰਤੀ ਉਤਾਰੇ। ਉਹਦੀ ਜੁਗਾ ਜੁਗਾ ਦੀ ਸਮਾਧੀ। ਜਿਹੜਾ ਕੀਤਾ ਇਲਹਾਮ ਉਹਦੇ ਹੁਕਮ ਅਨੁਸਾਰ ਆਇਆ ਜੱਗ ਉੱਤੇ ਰਾਮ। ਸੁਣ ਵਾਲਮੀਕੀ ਵੀਰ ਤੂੰ ਹੈ ਉਹਦੀ ਸੰਤਾਨ। ਜਿਨੇ ਕੱਖਾਂ ਦੇ ਪੁਤਲਿਆਂ ਨੂੰ ਬਖਸ਼ੇ ਪ੍ਰਾਣ। ਕਦੇ ਤੇਰਾ ਸੀ ਪੁਜਾਰੀ ਸੰਸਾਰ ਵਾਲਮੀਕੀ। ਹੁੰਦੀ ਜਗ ਤੇ ਸੀ ਤੇਰੀ ਜੈ ਜੈਕਾਰ ਵਾਲਮੀਕੀ। ਪਰ ਅੱਜ ਤੇਰੀ ਦਸ਼ਾ ਕਿਵੇਂ ਕਰਾਂ ਮੈਂ ਬਿਆਨ। ਮੇਰੇ ਨੈਣਾ ਵਿੱਚ ਅਥਰੂ ਤੇ ਕੰਬਦੀ ਜ਼ਬਾਨ। ਜਿਹੜੇ ਦੇਸ਼ ਦਾ ਸੀ ਤੂੰ ਜੱਦੀ
ਆਦ ਵਾਸੀ ਅਤੇ ਬਾਨੀ ਵਾਲਮੀਕੀ ਜਿਹੜੇ ਦੇਸ਼ ਲਿਖੇ ਲਾਈ ਤੂੰ ਜਵਾਨੀ ਵਾਲਮੀਕੀ। ਇੱਥੇ ਆਰੀਆ ਦੇ ਰੂਪ 'ਚ ਲੁਟੇਰੇ ਜਦੋਂ ਆਏ ਉਹਨਾਂ ਦੇਸ਼ ਦੇ ਬਸ਼ਿੰਦੇ ਬੰਦੀ ਖਾਨਿਆਂ 'ਚ ਪਾਏ। ਦੇਖੋ ਸਮਿਆਂ ਦਾ ਗੇੜ ਕੈਸਾ ਆ ਗਿਆ ਮਕਾਮ, ਬਣੇ ਬਾਦਸ਼ਾਹ ਲੁਟੇਰੇ ਸਾਨੂੰ ਕਰ ਲਿਆ ਗੁਲਾਮ। ਐਸਾ ਤਾਣਿਆ ਲੁਟੇਰਿਆਂ ਨੇ ਰਾਜਨੀਤੀ ਜਾਲ, ਆਪ ਬਣ ਗਏ ਸਵਰਨ ਸਾਨੂੰ ਆਖਿਆ ਚੰਡਾਲ। ਕਦੇ ਸ਼ੂਦਰ ਤੇ ਭੰਗੀ ਦਿੱਤਾ ਭੈੜਾ ਜਿਹਾ ਨਾਮ, ਕਦੇ ਭੀਲ ਭੀਲ ਕਹਿ ਕੇ ਸਾਨੂੰ ਕੀਤਾ ਬਦਨਾਮ। ਅਸੀਂ ਰਹਿ ਕੇ ਗੁਲਾਮ ਮਹਿਲ ਜਿਨ੍ਹਾਂ ਲਈ ਬਣਾਏ, ਉਹਨਾਂ ਢਾਲ ਢਾਲ ਸਿੱਕੇ ਸਾਡੇ ਕੰਨਾਂ ਵਿੱਚ ਪਾਏ। ਜਿਨ੍ਹਾਂ ਸਾਡੇ ਭੋਜ ਪੱਤਰਾਂ ਤੋਂ ਸਿੱਖਿਆ ਗਿਆਨ, ਉਹਨਾਂ ਸਾਡੇ ਲਈ ਇਹ ਮਾਰੂ ਜਾਰੀ ਕਰੇ ਫਰਮਾਨ। ਸ਼ੂਦਰ ਪੜੇ ਕੋਈ ਰਮੈਣ ਜਾਂ ਕੋਈ ਸ਼ਸਤਰ ਉਠਾਏ, ਉਹਦੀ ਜੀਭ ਕੱਟ ਦਿਓ ਹੱਥ ਗੁੱਟੋ ਜਾਣ ਲਾਹੇ। ਤੂੰ ਹੈ ਧਨ ਵਾਲਮੀਕੀ ਤੇਰੀ ਧਨ ਹੈ ਕਮਾਈ, ਸਿਰ ਧੜਾ ਤੋਂ ਲੁਹਾਏ ਹਰ ਤੌਣ ਨੇ ਝੁਕਾਈ। ਤੂੰ ਹੈ ਉਸ ਦਾ ਪੁਜਾਰੀ ਤੂੰ ਹੈ ਉਸ ਦੀ ਔਲਾਦ, ਜਿਨੇ ਦੁਨੀਆ ਤੇ ਸਭਿਅਤਾ ਦੀ ਧਰੀ ਬੁਨਿਆਦ। ਕੈਮ ਤੇਰੇ ਵਿੱਚ ਉਸ ਦੀ ਨੁਹਾਰ ਵਾਲਮੀਕੀ, ਕਦੀ ਤੇਰਾ ਸੀ ਪੁਜਾਰੀ ਸੰਸਾਰ ਵਾਲਮੀਕੀ। ਹੁੰਦੀ ਜਗ ਤੇ ਸੀ ਤੇਰੀ ਜੈ ਜੈਕਾਰ ਵਾਲਮੀਕੀ। ਤੇਰੇ ਕੰਨਾਂ ਵਿੱਚ ਉਸ ਭਗਵਾਨ ਦੇ ਸਰੋਤ ਜਿਹਦਾ ਜਰੀਆ ਚ ਨੂਰ, ਜਿਹਦੀ ਆਤਮਾ ਚ ਜੋਤ, ਜਿਹਦੇ ਹੁਕਮ ਚ ਦਿਨ, ਜਿਹਦੇ ਹੁਕਮ ਚ ਰਾਤ। ਇਹਦੇ ਕਰਾਮਾਤੀ ਹੱਥਾਂ ਵਿੱਚ ਜਗ ਦੀ ਬਰਾਤ। ਇਸੇ ਵਾਸਤੇ ਪਿਆਰੇ ਵਾਲਮੀਕੀ ਬਲਵਾਨ, ਲੱਖਾਂ ਝੱਲ ਕੇ ਤਬਾਇਆ ਤੇਰਾ ਕੈਮ ਹੈ ਨਿਸ਼ਾਨ। ਤੇਰੇ ਡੁੱਲੇ ਹੋਏ ਖੂਨ ਵਿੱਚੋਂ ਉੱਗਿਆ ਬਹਾਰਾ, ਦੇਸ਼ ਹੋ ਗਿਆ ਆਜ਼ਾਦ ਗਈਆ ਬਦਲ ਨੇ ਨੁਹਾਰਾ। ਪਰ ਤੇਰੇ ਘਰ ਅਜੇ ਵੀ ਗਰੀਬੀ ਆਦਾ ਵਾਸ, ਨਾ ਕੋਈ ਧਰਤੀ ਨਾ ਧਨ ਨਾ ਵਸੀਲਾ ਤੇਰੇ ਪਾਸ। ਕਾਦਾ ਰੋਸ਼ਨੀ ਦਾ ਜਗ ਇਹ ਹੈ ਤੇਰੇ ਲਈ ਹਨੇਰ, ਤੇਰੀਆਂ ਬੱਚੀਆਂ ਦੇ ਸਿਰਾਂ ਉੱਤੇ ਗੰਦਗੀ ਦਾ ਢੇਰ। ਉੱਠ ਵਾਲਮੀਕੀ ਵੀਰ ਜਰਾ ਹਰਕਤ 'ਚ ਆ, ਜਿਵੇਂ ਦੇਸ਼ ਨੂੰ ਬਚਾਇਆ ਇੱਦਾਂ ਕੌਮ ਨੂੰ ਬਚਾ। ਵਾਲਮੀਕੀਆ ਜਵਾਨਾ ਸੋਚ ਮੁਸ਼ਕਲਾਂ ਦਾ ਹੱਲ, ਅੱਜ ਕੌਮ ਦੀਆਂ ਲੱਗੀਆਂ ਨਿਗਾਹਾਂ ਤੇਰੇ ਵੱਲ। ਤੇਰਾ ਅਜਰ ਅਮਰ ਗੁਰੂ ਵਾਲਮੀਕ ਭਗਵਾਨ, ਜਿਹਦੀ ਸ਼ਕਤੀ ਨੇ ਪੱਥਰਾਂ ਨੂੰ ਬਖਸ਼ੀ ਜ਼ਬਾਨ। ਉਹਦਾ ਪੂਰਨ ਗਿਆਨ ਦਿਲੋਂ ਹਿਰਦੇ ਬਿਠਾਲ, ਤੇਰੀ ਕੌਮ ਦਾ ਭਵਿੱਖ ਪਹੁੰਚੋ ਸਿਖਰੀ ਕਮਾਲ। ਤੇਰੇ ਅੱਗੇ ਫਿਰ ਝੁਕੂ ਸੰਸਾਰ ਵਾਲਮੀਕੀ, ਕਰੂ ਜਗ ਫਿਰ ਤੇਰੀ ਜੈ ਜੈਕਾਰ ਵਾਲਮੀਕੀ। ਕਦੇ ਤੇਰਾ ਸੀ ਪੁਜਾਰੀ ਸੰਸਾਰ ਵਾਲਮੀਕੀ, ਹੁੰਦੀ ਜਗ ਤੇ ਤੇਰੀ ਜੈ ਜੈਕਾਰ ਵਾਲਮੀਕੀ। ਦੋਹਰਾ ਆਦਿ ਪੁਰਖ ਸ਼੍ਰੀ ਵਾਲਮੀਕ ਜੀ ਸਾਜਿਆ ਹੈ ਸੰਸਾਰ, ਪੂਰਨ ਵਾਰਸ ਆਦਿਵਾਸੀਏ ਭਾਰਤ ਦੇ ਹੱਕਦਾਰ। ਭਾਰਤ ਟੁਕੜਾ ਸਵਰਗ ਦਾ ਦੁਨੀਆ ਵਿੱਚ ਮਹਾਨ, ਬ੍ਰਹਿਮੰਡ ਸਾਰਾ ਸਾਜ ਕੇ ਵਾਲਮੀਕ ਭਗਵਾਨ। ਇਸ ਧਰਤੀ ਦਾ ਦੇਖ ਕੇ ਆਦਿ ਪੁਰਖ ਪ੍ਰਤਾਪ, ਮੀਨਾਕਾਰੀ ਇਸ ਦੀ ਕੀਤੇਸ਼ਵਰ ਆਪ। ਪਰਬਤ ਉੱਚੇ ਕੀਮਤੀ ਅੰਬਰਾਂ ਤੱਕ ਵਿਸ਼ਾਲ, ਸਿਖਰਾਂ ਤੀਕਰ ਭਰੇ ਜੋ ਹੀਰੇ ਲਾਲਾ ਨਾਲ। ਪਲਕਾ ਪੁੱਟ ਕੇ ਤੱਕਿਆ ਜਿਸ ਪਾਸੇ ਮਹਾਰਾਜ, ਕੀਤੀ ਉਸੇ ਪਾਸਿਓ ਖੁਸ਼ੀਆਂ ਨੇ ਪ੍ਰਵਾਦ।
ਬਖਸ਼ਿਸ਼ ਕੀਤੀ ਜਿੱਧਰ ਵੀ ਵਾਲਮੀਕ ਭਗਵਾਨ, ਪੱਥਰਾਂ ਵਿੱਚੋਂ ਅੰਮ੍ਰਿਤੀ ਚਸ਼ਮੇ ਹੋਏ ਪ੍ਰਵਾਨ। ਜਿਸ ਧਰਤੀ ਤੇ ਪਿਆਰ ਵਿੱਚ ਪਾਏ ਚਰਨ ਹਜੂਰ, ਬਣ ਗਏ ਉਸੇ ਧਰਤ ਦੇ ਤਿਣਕੇ ਵੀ ਕੋਹਿਨੂਰ। ਆਦਿ ਪੁਰਖ ਨੂੰ ਛੂ ਕੇ ਜਿੱਧਰ ਤੁਰ ਪਈ ਪਾਉਣ, ਚੰਦਨ ਦੇ ਰੁੱਖ ਉਧਰੋਂ ਲੱਗ ਪੈ ਨਜ਼ਰੀ ਆਉਣ। ਬਖਸ਼ਿਸ਼ ਕੀਤੀ ਜਿੱਧਰ ਵੀ ਵਾਲਮੀਕ ਭਗਵਾਨ, ਸੋਨੇ ਚਾਂਦੀ ਪਹਰਾਤਾਂ ਦੀ ਉਦਰ ਬਣ ਗਈ ਕਾਨ। ਭਾਰਤ ਦਾ ਸੰਸਾਰ ਵਿੱਚ ਰੁਤਬਾ ਬਹੁਤ ਮਹਾਨ, ਕਿਧਰੇ ਪਰਬਤ ਕਿਤੇ ਬਰੇਤੇ, ਕਿਧਰੇ ਹਰੇ ਮੈਦਾਨ। ਧਰਤੀ ਭਾਰਤ ਵਰਸ਼ ਦੀ ਦੁਨੀਆ ਵਿੱਚ ਗਰੇਡ ਚਾਂਦੀ ਪੀ ਕੇ ਨਦੀਆਂ ਇਸਤੀਆ ਸੋਨਾ ਕਰਦਿਆ ਭੇਟ। ਇਸ ਧਰਤੀ ਨੂੰ ਆਦਿ ਪੁਰਖ ਨੇ ਕਰਕੇ ਆਪ ਆਬਾਦ, ਆਪ ਟਿਕਾਈ ਇਸ ਧਰਤੀ ਤੇ ਸਭਿਅਤਾ ਦੀ ਬੁਨਿਆਦ। ਆਦਿ ਸਮੇਂ ਦਿਆ ਸਾਖੀਕਾਰਾ ਲਿਖ ਲਿਖ ਦੱਸਿਆ ਜੋੜ। ਇਸ ਭਾਰਤ ਵਿੱਚ ਦੇਵਤਿਆਂ ਦੀ ਗਿਣਤੀ 33 ਕਰੋੜ। ਸਦੀਆਂ ਤੋਂ ਜੋ ਭਾਰਤੀਆਂ ਦਾ ਲਿਖਿਆ ਇੰਜ ਕਿਰਦਾਰ, ਹਰ ਸਤਿਆਵਾਦੀ ਪੁਰਸ਼ ਦੇਸ਼ ਦਾ, ਹਰ ਸਤਿਆਵਾਦੀ ਨਾਰ, ਸਤਵੰਤੀ ਨਾਰ। ਲਿਖਿਆ ਆਦਰ ਮੈਨ ਵਿੱਚ ਆਦਿ ਵੀ ਜੋ ਠੀਕ, ਰਸਮਾਂ ਉਦਾਂ ਹੀ ਭਾਰਤੀ, ਜਨਮ ਮਰਦਿਆ ਤੀਕ। ਹਵਨ ਆਰਤੀ ਆਦਿ ਸਮੇਂ ਤੋਂ ਏਦਾਂ ਹੀ ਜਗ ਮਹਾਨ। ਉਦਾਹੀ ਮੰਤਰ ਸੰਸਕ੍ਰਿਤ ਤੇ ਰਚ ਗਏ ਜਿਉਂ ਭਗਵਾਨ। ਆਦਿ ਪੁਰਖ ਦੇ ਮੰਤਰ ਹੋ ਗਏ ਦੁਨੀਆ ਵਿੱਚ ਮਕਬੂਲ। ਉਹੀ ਮੰਤਰ ਆਖਰ ਬਣ ਗਏ 54 ਵਰਨਾਂ ਦਾ ਵੇਦਾਂ ਦਾ ਮੂਲ। ਲਿਖਿਆ ਆਦਰ ਮੈਣ ਨੂੰ ਆਦਿ ਕਵੀ ਅੰਗਪਾਲ। ਜਨਮੋਂ ਪਹਿਲਾਂ ਰਾਮ ਦੇ ਕਈ ਹਜ਼ਾਰਾਂ ਸਾਲ। ਦਿੱਤੀ ਜਹੀ ਭਗਵਾਨ ਨੇ ਸਭਿਅਤਾ ਨੂੰ ਤਰਤੀਬ, ਜਿਸ ਨੂੰ ਪੜ੍ਹਦਿਆਂ ਬਣ ਗਏ ਲੱਖਾਂ ਲੋਕ ਅਦੀਬ। ਲੱਖਾਂ ਬਣ ਗਏ ਵਿਦਵਾਨ, ਲੱਖਾਂ ਹੀ ਭੁੱਲਿਆ, ਲੱਖਾਂ ਕਰਕੇ ਸਾਧਨਾ ਬੰਦਿਆ ਬਣੇ ਖੁਦਾ। ਰਾਜ ਕਰਨ ਦਾ ਰਾਜਿਆ ਹਾਸਲ ਕੀਤਾ ਗਿਆਨ, ਪੜ੍ਹ ਕੇ ਆਦਰ ਮੈਣ ਨੂੰ ਬਣ ਗਏ ਨੀਤੀਵਾਨ। ਕਰਦੇ ਰਾਜੇ ਰਾਜਸੀ, ਪਰਜਾ ਸੀ ਖੁਸ਼ਹਾਲ। ਘਰ ਵਿੱਚ ਖੁੱਲੀਆਂ ਦੌਲਤਾਂ, ਹੀਰੇ ਮੋਤੀ ਲਾਲ। ਘਰ ਘਰ ਹਾਥੀ ਝੂਲਦੇ, ਉੱਚੇ ਲੰਮੇ ਕੱਦ। ਕਰ ਕਰ ਘੋੜੇ ਹਰਨਾ ਵਰਗੇ ਇੱਕ ਦੂਜੇ ਤੋਂ ਵੱਧ। ਉਮਰਾਂ ਐਸਾਂ ਲੰਮੀਆਂ ਨਾ ਰੋਗਾਂ ਦਾ ਨਾਮ। ਸ਼ਹਿਰਾਂ ਅੰਦਰ ਸ਼ਾਂਤੀ, ਸਵਰਗਾ ਵਰਗੇ ਧਾਮ। ਹਰ ਰਾਤ ਦੀਵਾਲੀ ਜਾਪਦੀ, ਖੁਸ਼ੀਆਂ ਦੀ ਪ੍ਰਭਾਤ। ਵਾਲਮੀਕ ਭਗਵਾਨ ਜੀ ਬਖਸ਼ਣ ਹਰ ਇੱਕ ਦਾਤ। ਖਿੱਚਾ ਪਾਉਂਦਾ ਦਿਲਾਂ ਨੂੰ ਇੱਕ ਦੂਜੇ ਦਾ ਪਿਆਰ। ਸੋਨੇ ਵਰਗਾ ਸ਼ੁੱਧ ਸੀ ਦੁਨੀਆ ਦਾ ਕਿਰਦਾਰ। ਘਰ ਘਰ ਪਾਠ ਰਮੈਣ ਦਾ ਹੁੰਦਾ ਹਵਨਾਂ ਨਾਲ। ਤੂਫਾ ਜੋਤਾ ਆਰਤੀ ਹੁੰਦੀ ਹਰ ਸਿਆਲ। ਵਾਲਮੀਕ ਭਗਵਾਨ ਦਾ ਦੁਨੀਆ ਜਪਦੀ ਜਾਪ। ਆਦਿ ਪੁਰਖ ਦੇ ਨਾਮ ਦੀ ਹਰ ਹਿਰਦੇ ਤੇ ਛਾਪ। ਇੱਕੋ ਸਭ ਦਾ ਦੇਵਤਾ ਇੱਕੋ ਹੀ ਭਗਵਾਨ। ਪੂਜੇ ਇੱਕ ਬ੍ਰਹਮ ਨੂੰ ਸਾਰਾ ਹਿੰਦੁਸਤਾਨ। ਇੱਕੋ ਇਸ਼ਟ ਉਪਾਸਨਾ, ਇੱਕੋ ਸੋਚ ਸਰੋਤ। ਵਾਲਮੀਕ ਭਗਵਾਨ ਦੀ ਹਰ ਹਿਰਦੇ ਇੱਕੋ ਜੋਤ। ਵਾਲਮੀਕ ਭਗਵਾਨ ਦੇ ਹਰ ਥਾਂ ਮੰਦਰ ਆਮ। ਮੰਦਰਾਂ ਅੰਦਰ ਗੂੰਜਦਾ ਸ਼੍ਰੀ ਵਾਲਮੀਕ ਦਾ ਨਾਮ। ਮੰਦਰ ਉੱਪਰ ਝੂਲਦੇ ਝੰਡੇ ਸੁਰਖ ਮਹਾਨ। ਜਿਨ੍ਹਾਂ ਉੱਪਰ ਆਦਿ ਪੁਰਖ ਦੇ ਤੀਰ ਕਮਾਨ ਨਿਸ਼ਾਨ। ਇਹੋ ਤੀਰ ਕਮਾਨ ਨੇ ਜੋ ਦੇਖੇ ਵਰਦਾਨ। ਲਵ ਕੁਸ਼ ਜੀ ਨੂੰ ਖੁਦ ਸੀ ਬਖਸ਼ੇ ਗੁਰੂ ਵਾਲਮੀਕ ਭਗਵਾਨ। ਇਹ ਝੰਡਾ ਹੈ ਆਦਿ ਸਮੇਤੋ ਅਣਖਾਂ ਦਾ ਪ੍ਰਤੀਕ। ਆਦਿਵਾਸੀਏ ਝੰਡੇ ਨੂੰ ਪੂਜ ਰਹੇ ਅਜਤੀਕ। ਅਣਖੀ ਯੋਧੇ ਝੰਡੇ ਤੋਂ ਹੁੰਦੇ ਰਹੇ ਕੁਰਬਾਨ। ਇਸ ਝੰਡੇ ਦੀਆਂ ਤੰਦਾਂ ਵਿੱਚੋਂ ਦਿਸਦੇ ਨੇ ਭਗਵਾਨ। ਜਦ ਜਦ ਹੋਈ ਗੁਲਾਮ ਨੇ ਆਦਿਵਾਸੀ ਦੇ ਨਾਲ। ਇਸ ਝੰਡੇ ਵੀ ਕਸ਼ਟ ਸਹਿ ਨੇ ਜਗ ਵਿੱਚ ਬਹੁਤ ਵਿਸ਼ਾਲ। ਇਹ ਝੰਡਾ ਹੈ ਆਦਿ ਸਮੇਤੋ ਆਦਿਵਾਸੀਆਂ ਨਾਲ। ਇਸ ਝੰਡੇ ਨੇ ਕਸ਼ਟ ਝੱਖੜ ਝੱਲੇ ਖੂਨੀ ਬਹੁਤ ਵਿਸ਼ਾਲ।
ਹਰ ਦੁਸ਼ਮਨ ਨੂੰ ਕਾਬਾ ਛੇੜੇ, ਜਿਸ ਦਾ ਜਾਹੋ ਜਲਾਲ। ਜਿਉਣਾ ਮਰਨਾ ਜੰਮਣਾ ਸਾਡਾ ਇਸ ਝੰਡੇ ਦੇ ਨਾਲ। ਜਦ ਭਾਰਤ ਦੀ ਸ਼ਾਨ ਦੇ ਦੁਨੀਆ ਗਾਏ ਗੀਤ, ਝੰਡੇ ਝੂਲੇ ਭਾਰਤੀ ਧਰਤੀਓ ਅੰਬਰਾਂ ਤੀਕ। ਚਮਕੀ ਇਸ ਸੰਸਾਰ ਤੇ ਜਦ ਭਾਰਤੀਆਂ ਦੀ ਦੱਖ, ਫਿਰ ਭਾਰਤ ਵੱਲ ਦੇਖਣ ਲੱਗ ਪਈ ਹਰ ਇੱਕ ਭੁੱਖੀ ਅੱਖ। ਉਸ ਵੇਲੇ ਆਰੀਅਨ ਲੋਕ ਜੋ ਹੈ ਸੀ ਬੁੱਧੀਵਾਨ, ਵਸਦੇ ਦੂਰ ਈਰਾਨ ਵੱਲ। ਸੁਣ ਭਾਰਤ ਦੀ ਸ਼ਾਨ, ਸ਼ਸਤਰ ਫੌਜਾਂ ਲੈ ਕੇ ਆਰੀਏ ਆਪਣੇ ਨਾਲ। ਭਾਰਤ ਉੱਤੇ ਟੁੱਟ ਪਏ ਹੀਰੇ ਲੁੱਟਣ ਹੀਰੇ ਲਾਲ। ਚੁੱਪ ਚਪੀਤੇ ਧਾਰਮੀ ਲੈ ਖੂਨੀ ਹਥਿਆਰ, ਪੈ ਗਏ ਧਾਵਾਂ ਬੋਲ ਕੇ ਜ਼ਾਲਮ ਇਸ ਪ੍ਰਕਾਰ। ਨਾ ਕੋਈ ਦੇਖੀ ਇਸਤਰੀ ਨਾ ਕੋਈ ਬੁੱਢੜਾ ਬਾਲ, ਆਏ ਦਰਿੰਦੇ ਧਾਰਮੀ ਬਣ ਕੇ ਰੂਪ ਚੰਡਾਲ। ਲਾਸ਼ਾਂ ਰੁਲਦੀਆਂ ਦੇਖ ਕੇ ਅੰਬਰ ਡੋਲ ਗਿਆ, ਭਾਰਤ ਅੰਦਰ ਖੂਨ ਦੇ ਵਹਿ ਤੁਰੇ ਦਰਿਆ। ਜਿਉਂ ਜਿਉਂ ਦੇਖਣ ਧਾਰਮੀ ਘਰ ਘਰ ਝਾਤੀ ਮਾਰ, ਸੋਨਾ ਚਾਂਦੀ ਹੀਰੇ ਦੇਖੇ ਭਰੇ ਹੋਏ ਭੰਡਾਰ। ਇਸ ਮਾਇਆ ਦੀ ਭੁੱਖ ਨੇ ਭਰਿਆ ਜਿਹਾ ਜਨੂਨ, ਧਾਰਮੀਆਂ ਨੇ ਪੀ ਲਿਆ ਮਾਨਵਤਾ ਦਾ ਖੂਨ। ਹੋਇਆ ਸਖਤ ਮੁਕਾਬਲਾ, ਜੰਗ ਵਿੱਚ ਲੈ ਗਏ ਘਾਣ। ਲੜਦੇ ਰਹੇ ਸਨ ਭਾਰਤੀ ਤਲੀਆਂ ਤੇ ਰੱਖ ਤਾਣ। ਦੁਸ਼ਮਣ ਮਾਲਕ ਦਲਾਂ ਦੇ ਫੌਜਾਂ ਜਿਨ੍ਹਾਂ ਕੋਲ, ਅਸਲੀ ਮਾਲਕ ਦੇਸ਼ ਦੇ ਮਾਰੇ ਗਏ ਨ ਭੋਲ। ਭਾਰਤ ਦੇਸ਼ ਜੰਗੀਲੜਾ ਧਾਰਮੀਆਂ ਲਿਆ ਮੱਲ। ਆਦਿਵਾਸੀਏ ਤੱਕਦੇ ਰਹਿ ਗਏ ਆਪਣੇ ਕਰਮਾਂ ਵੱਲ। ਜੋ ਸੋਨੇ ਦੀ ਚਿੜੀਆ ਹੈ ਸੀ ਲਈ ਦਰਿੰਦਿਆਂ ਲੁੱਟ, ਇਸ ਦੇ ਅੰਮ੍ਰਿਤ ਖੂਨ ਦਾ ਬਾਜਾ ਭਰ ਲਿਆ ਘੁੱਟ। ਕਰਮਾ ਪਾਸਾ ਪਰਤਿਆ ਐਸੇ ਆ ਗਏ ਦੌਰ, ਭੌਰਾਂ ਨੂੰ ਫੁੱਲ ਤਰਸਦੇ ਫੁੱਲਾਂ ਨੂੰ ਤਰਸਣ ਭੌਰ। ਮਾਲਕ ਬਣੇ ਗੁਲਾਮ ਦਾ ਪੈਰੀ ਪਏ ਜੰਜੀਰ, ਕਰਮਾ ਅੱਗੇ ਕਹਿਣ ਸਿਆਣੇ ਨਾ ਚਲਦੀ ਤਦਬੀਰ। ਅਸਲੀ ਮਾਲਕ ਦੇਸ਼ ਦੇ ਜੋ ਦੇ ਬਲਵਾਨ, ਧਾਰਮੀਆਂ ਨੇ ਉਹਨਾਂ ਦੀ ਕੀਤੀ ਬੰਦ ਜ਼ਬਾਨ। ਜਗ ਨੂੰ ਆਦਰ ਮੈਣ ਦਾ ਬਖਸ਼ਿਆ ਜਿਨ੍ਹਾਂ ਗਿਆਨ, ਵਾਂਝੀ ਕੀਤੀ ਉਹਨਾਂ ਦੀ ਵਿਦਿਆ ਤੋਂ ਸੰਤਾਨ। ਬਖਸ਼ਿਸ਼ ਕੀਤੇ ਜਿਨ੍ਹਾਂ ਨੇ ਜਗਤ ਨੂੰ ਵੇਦ ਗਿਆ ਮਹਾਨ। ਜ਼ਾਲਮ ਕੰਨੀ ਉਹਨਾਂ ਦੀ ਲੱਗ ਪਏ ਸਿੱਕੇ ਪਾਣ। ਬ੍ਰਾਹਮਣ ਕਰਦੇ ਜਿਸ ਤਰ੍ਹਾਂ ਆਰੀਆਂ ਨੂੰ ਫਰਮਾਨ। ਆਰੀਏ ਕਰਨ ਕਾਨੂੰਨ ਦੇ ਉਹਦਾ ਹੀ ਕਾਇਮ ਵਿਧਾਨ। ਭਾਰਤ ਦੀ ਜੋ ਸਭਿਅਤਾ ਹੈ ਸੀ ਬਹੁਤ ਵਿਸ਼ਾਲ, ਪਾਲੀ ਸੀ ਜੋ ਆਦਿਵਾਸੀਆ ਖੂਨ ਜਿਗਰ ਦੇ ਨਾਲ। ਖੰਡਰ ਕੀਤੀ ਸਭਿਅਤਾ ਖੰਡਰ ਸ਼ਹਿਰ ਗਰਾਂ। ਮਾਨ ਸਰੋਵਰ ਮੱਲ ਕੇ ਬਹਿ ਗਏ ਹੰਸਾਂ ਦੀ ਥਾਂ ਕਾਂ। ਜੋ ਖੋਜੀ ਇਤਿਹਾਸ ਦੇ ਅੱਜ ਦੇ ਪੁਰਸ਼ ਮਹਾਨ। ਪੁੱਟ ਪੁੱਟ ਖੰਡਰ ਦੇਖਦੇ ਸਭਿਅਤਾ ਦੇ ਨਿਸ਼ਾਨ। ਵਿੱਚ ਹੜੱਪੇ ਮਹਿੰਦਰੋ ਲੜੋ, ਜਦ ਹੋਈ ਖੋਜ ਵਿਸ਼ਾਲ। ਤਦ ਆਦ ਸਮੇਂ ਦੀ ਸਭਿਅਤਾ ਜਗ ਦੇਖੀ, ਅੱਖੀਆਂ ਨਾਲ ਢਲੇ ਸਿੱਕੇ ਟਕਸਾਲ ਦੇ। ਨਿਕਲੇ ਬੇਪੀਰ ਗੁਰੂ ਵਾਲਮੀਕ ਦੀ, ਜਿਨ੍ਹਾਂ ਤੇ ਉਕਰੀ ਸੀ ਤਸਵੀਰ। ਜੁਗਾ ਜੁਗਾ ਦੇ ਖੋਜਿਆ ਦੇਖੇ ਜਦੋਂ ਨਿਸ਼ਾਨ। ਆਦ ਸਮੇਂ ਦੀ ਸਭਿਅਤਾ ਆਦ ਸਮੇਂ ਦੀ ਸ਼ਾਨ। ਬਣੇ ਸਰੋਵਰ ਗੋਲੀਆ, ਪੱਕੀਆਂ ਸੜਕਾਂ ਨਾਲ ਬੀਤੇ ਹੋਏ ਇਤਿਹਾਸ ਦੇ। ਜਦ ਦੇਖੇ ਜਗ ਇਕਬਾਲ, ਛੱਤੀਆਂ ਹੋਈਆਂ ਨਾਲੀਆਂ। ਸੀਵਰ ਧਰਤੀ ਹੇਠ, ਗੰਦਾ ਪਾਣੀ ਸ਼ਹਿਰ ਦਾ ਜੋ ਲੈਂਦੇ ਆ ਕੁੱਲ ਸਮੇਤ। ਥਾਂ ਥਾਂ ਮੰਦਰ ਆਦਿ ਪੁਰਖ ਦੇ ਚਮਕਣ ਬੇਮਿਸਾਲ। ਵਿੱਚ ਹੀਰੇ ਮੋਤੀ ਚਮਕਦੇ ਚਮਕਣ ਸੁੱਚੇ ਲਾਲ। ਆਦਿ ਸਮੇਂ ਦੇ ਨਕਸ਼ਾ ਲੱਗ ਪੈ ਨਜ਼ਰੀ ਆਉਣ। ਤਦ ਬੀਤੇ ਅੱਗੇ ਵਰਤਮਾਨ ਦੇ ਆਣ ਝੁਕਾਈ ਧੌਣ।
ਭੀਲ ਦਰਾਵੜ ਜਿਨ੍ਹਾਂ ਨੂੰ ਕਹਿੰਦਾ ਰਿਹਾ ਜਹਾਨ, ਅਸਲੀ ਵਾਸ ਹਿੰਦ ਦੇ ਜੋ ਦੇ ਬਲਵਾਨ। ਉਹਨਾਂ ਦੀ ਹੀ ਸਭਿਅਤਾ ਜੋ ਸੀ ਕਦੇ ਮਹਾਨ, ਜਿੱਥੋਂ ਧਰਤੀ ਪੁੱਟੀਏ ਨਜ਼ਰੀ ਆਉਣ ਨਿਸ਼ਾਨ। ਆਰੀਏ ਆਏ ਈਰਾਨ ਤੋਂ ਫੌਜਾਂ ਲੈ ਕੇ ਨਾਲ, ਹਮਲਾ ਕੀਤਾ ਹਿੰਦ ਤੇ ਲੁੱਟਣ ਦੇ ਲਈ ਮਾਲ। ਘੋੜੇ ਫੌਜਾਂ ਸ਼ਸਤਰ ਅਸਲਾ ਹੈ ਸੀ ਉਹਨਾਂ ਕੋਲ, ਹੈ ਪਰ ਮਾਲਕ ਦੇਸ਼ ਦੇ ਮਾਰੇ ਗਏ ਨਾ ਭੋਲ। ਇਸ ਸਮਿਆਂ ਦਾ ਗੇੜ ਹੈ ਕਹਿੰਦੇ ਆਏ ਵਰਿਆਮ, ਰਾਜੇ ਬਣ ਗਏ ਧਾੜਵੀ ਮਾਲਕ ਬਣੇ ਗੁਲਾਮ। ਟੁੱਟੇ ਕਿਵੇਂ ਦਰਿੰਦੇ ਆ ਸਾਡੇ ਸੁਖਨ ਮੋਲ, ਖੰਡਰ ਦੱਸਦੇ ਪਏ ਨੇ ਚੁੱਪਦੀ ਬੋਲੀ ਬੋਲ। ਫੌਜਾਂ ਲੈ ਕੇ ਧਾੜਵੀ ਜਦ ਆਏ ਹਿੰਦੁਸਤਾਨ, ਉਹ ਨਾਲ ਲਿਆਏ ਆਪਣੇ ਕੁਝ ਬ੍ਰਾਹਮਣ ਨੀਤੀਵਾਨ ਬ੍ਰਾਹਮਣਾ ਬੁਰੀ ਭਾਵਨਾ ਨਾਲ ਇਕੱਠੇ ਕਰਕੇ ਆਰੀਏ ਦੱਸੇ ਦਿਲ ਦੇ ਖਿਆਲ। ਬ੍ਰਾਹਮਣ ਕਹਿੰਦੇ ਜੋਧਿਓ ਇਹ ਗੱਲ ਧਾਰੋ ਹਿੱਤ, ਰਾਜ ਸਤੀਵੀਂ ਕਰਨਾ ਚਾਹੋ ਜੇਕਰ ਦੁਨੀਆ ਵਿੱਚ। ਫਿਰ ਫੜ ਲਓ ਆਦਿਵਾਸੀਏ ਜੋ ਜਿਸਮੋਂ ਬਲਵਾਨ, ਕੀਤੇ ਸਾਰੇ ਸੂਰਮੇ ਜਿਨ੍ਹਾਂ ਲਹੂ ਲਹਾਨ। ਫੜ ਕੈਦੀ ਕਰ ਲਵੋ ਬੰਦੀ ਖਾਨੇ ਬੰਦ, ਹਰ ਸ਼ਸਤਰ ਦੀ ਵਿਦਿਆ ਅੰਦਰ ਚੋਰ ਨੇ ਬਹੁਤ ਬੁਲੰਦ। ਲਾਲਚ ਦੇ ਕੇ ਉਹਨਾਂ ਨੂੰ ਧੀਰਜ ਦੇ ਕੇ ਚਿੱਤ, ਭਰਤੀ ਕਰ ਲਓ ਸੂਰਮੇ ਆਪਣੀ ਸੈਨਾ ਵਿੱਚ। ਆਪੀ ਕਰੋ ਹਕੂਮਤਾਂ ਬਖਸ਼ੇ ਰੱਬ ਇਕਬਾਲ। ਆਦਿਵਾਸੀਏ ਲੜਨ ਕੇ ਪਏ ਆਦਿਵਾਸੀਆਂ ਨਾਲ, ਬੰਦੀ ਖਾਨੇ ਪਹੁੰਚ ਕੇ ਆਦਿਵਾਸੀਆਂ ਕੋਲ। ਬੋਲੇ ਏਦਾਂ ਆਰੀਏ ਆਗੂ ਬਣ ਭੋਲ, ਹੱਥ ਕੜੀਆ ਸੰਗਲ ਆਪ ਦੇ ਅਸੀਂ ਕਰ ਦਿੰਦੇ ਹਾਂ ਦੂਰ। ਸਾਡੇ ਜੇ ਜਰਨੈਲ ਦਾ ਹੁਕਮ ਕਰੋ ਮਨਜ਼ੂਰ, ਜਿੱਥੇ ਫੌਜਾਂ ਸਾਡੀਆਂ ਛੇੜਨ ਜੰਗ ਵਿਸ਼ਾਲ। ਉੱਥੇ ਲੜਨਾ ਆਪਣੇ ਆਦਿਵਾਸੀਆਂ ਨਾਲ, ਖੁੱਲਾ ਪਹਿਨਣ ਖਾਣ ਨੂੰ ਮਿਲੇ ਆਪ ਨੂੰ ਨਿਤ ਮੌਜਾਂ। ਕਰੋ ਪਿਆਰਿਓ ਰਹਿ ਕੇ ਦੁਨੀਆ ਵਿੱਚ, ਬੰਦੀ ਖਾਨੇ ਬੰਦ ਸਨ ਜੋ ਦੇ ਬਲਵਾਨ। ਅੱਗੋਂ ਬੋਲੇ ਸੂਰਮੇ ਇਉਂ ਤਖਤ ਤੇ ਜਾਣ, ਜਿਤਨਾ ਚਾਹੋ ਅਸਾਂ ਤੇ ਕਰ ਲਓ ਅਤਿਆਚਾਰ। ਅੰਗ ਅੰਗ ਸਾਡੇ ਕਰ ਦਿਓ ਬੇਸ਼ੱਕ ਦਿਓ ਖਲਾਰ, ਅਸੀਂ ਧਰਤੀ ਵਾਂਗ ਅਡੋਲ ਹਾਂ ਅੰਬਰ ਵਾਂਗ ਵਿਸ਼ਾਲ। ਵਾਲਮੀਕ ਭਗਵਾਨ ਦੀ ਸ਼ਕਤੀ ਸਾਡੇ ਨਾਲ, ਭੁੱਖਿਆ ਮਰਨ ਕਬੂਲ ਹੈ ਸਾਨੂੰ ਸੌਖੇ ਦੇਣੇ ਪ੍ਰਾਣ। ਹੱਥੀ ਮਾਰ ਨਹੀਂ ਸਕਦੇ ਅਸੀਂ ਆਪਣੀ ਹੀ ਸੰਤਾਨ, ਵਤਨ ਵਾਸੀਆਂ ਉੱਪਰ ਕਰਕੇ ਹੱਥੀ ਅਤਿਆਚਾਰ। ਨਾ ਬਣਨਾ ਦੇਸ਼ ਦਰੋਹੀ ਹੈ ਤੇ ਨਾ ਕੌਮੀ ਗਦਾਰ, ਸੁਣ ਕੇ ਜ਼ਾਲਮ ਆਰੀਏ ਬਣ ਕੇ ਕਹਿਰਵਾਨ। ਹੱਥ ਕੜੀਆਂ ਲਾ ਕੇ ਬੇੜੀਆ ਕੀਤਾ ਇੰਜ ਫਰਮਾਨ, ਹੁਕਮ ਅਦੁੱਲੀ ਦੀ ਸਜ਼ਾ ਸੁਣ ਲਓ ਨਾਲ ਧਿਆਨ। ਗਲ ਤੋਕ ਲੋਹੇ ਦੇ ਪੈਣਗੇ ਜੋ ਜ਼ਖਮੀ ਕਰਨ ਪ੍ਰਾਣ। ਡੰਗਰ ਮੋਏ ਸਮਾਜ ਦੇ ਤੁਸਾਂ ਚੁੱਕਣੇ ਬਿਨਾਂ ਗਮਾਨ, ਸਿਰ ਤੇ ਕੂੜਾ ਚੁੱਕਣਾ ਕਰਨਾ ਪਊ ਪ੍ਰਵਾਨ। ਨੀਚਾ ਤੋਂ ਜੋ ਨੀਚ ਨੇ ਇਸ ਦੁਨੀਆ ਦੇ ਅੰਦਰ ਕੰਮ ਕਰਨਾ ਪਊ ਸਮਾਜ ਦਾ, ਜਦ ਤੱਕ ਜਿਸਮੀ ਦਮ। ਵਾਲਮੀਕਿਆ ਜੋਧਿਆ ਰੱਖਿਆ ਇਉਂ ਕਿਰਦਾਰ, ਉਹ ਧਾੜਵੀਆਂ ਦੇ ਹੱਥ ਦੀ ਨਹੀਂ ਬਣੇ ਤਲਵਾਰ। ਜੱਦੀ ਮਾਲਕ ਦੇਸ਼ ਦੇ ਆਦਿਵਾਸੀ ਬਲਵਾਨ, ਜਦ ਤੋਂ ਬ੍ਰਹਿਮੰਡ ਸਾਜਿਆ ਵਾਲਮੀਕ ਭਗਵਾਨ। ਇਹ ਆਦਿ ਪੁਰਖ ਭਗਵਾਨ ਦੇ ਸੱਚੇ ਸ਼ਰਧਾਵਾਨ, ਰਹੇ ਪੋਟਿਆਂ ਨਾਲ ਸਾਰਦੇ ਬਣ ਕੇ ਸਖਤ ਚਟਾਨ। ਲੱਖਾਂ ਕੜਕੀਆਂ ਬਿਜਲੀਆਂ ਲੱਖਾਂ ਚੜੇ ਤੂਫਾਨ, ਹਰ ਮੁਸ਼ਕਲ ਝੱਲੇ ਜੋਧਿਆ ਬਣ ਕੇ ਸਖਤ ਚਟਾਨ। ਇਹ ਭਾਰਤ ਸਵਰਗ ਸਮਾਨ ਸੀ ਦੱਸਦਾ ਹੈ ਇਤਿਹਾਸ, ਹਰ ਹਿਰਦੇ ਪ੍ਰੇਮ ਪਿਆਰ ਸੇ।
शिव देवत्या दा वास सांथा मंदिर धर्म दे पूजा दे अस्थान वाल्मीकि भगवान नूं जिथे सिमरन श्रद्धावान विद्या लई महाविद्यालय जो सभ्यता दी शान जिथों वंडन रोशनी ऋषि मुनि विद्वान ज्ञान हकीकी ईश्वरी लाहे मन दी भुख ते संसारी विद्या जिंदगी दा हर सुख जंगला अंदर आश्रम खुले जो विद्या दे खास जितों लैन विद्यार्थी जिंदगी दा प्रकाश वातावरण सुहावना सदा रहे कसार हर पासे हरियालिया खिड़ी दिसे गुलजार शास्त्र जिन्हां चों सिखदे बुद्धिमान संस्कृति विद्या पढ़दे पुरुष महान राजे पदे धर्म दे हिरदे विच भगवान परदा उपर राजिया तनो मनो कुर्बान सौंदे शुद्ध वपार शुद्ध हिरदे विच ना खोट बदे लोक जबान दे ना कोई पही पर नोट खेती बाड़ी रजवी गऊआं दा कबाल घर घर भरिया चाटिया दुध मक्खणा दे नाल पिंड पिंड विच पंचायत वसन सुखी ग्रां हर झगड़े दा बैठ के आपे करन न्याय राजे पुतले प्यार दे मिठे बोलन बोल आद कवि भगवान दा विरसा जिन्हां कोल थोड़ा थोड़ा मालिया टैक्सा दा भुगतान करते राजे देश दे ऋषिया जही गुजरान ना धर्मां दा वितकरा ना कोई फिरकू जंग वाल्मीकि भगवान दी भगती चाढ़े रंग हर पिंड सरोवर बौलिया खुशिया चार चफेर पानी इको पत्तनों पींदे गौआ शेर सभे रस्मां सादिया सादे शुद्ध विचार वाल्मीकि भगवान दे कुल निजमान अनुसार आदि पुरख परमेश्वर दिते जो पहले कवि अदीब शक्ति नाल जहान नूं जिस दित्ती जही तरतीब जिसने ब्रह्मण साजिया साजे धरत आकाश जिस मांदर जोत दा बख्शे जिस प्रकाश धरती अंदर बरकता कण कण बेशुमार उसका वारस पुरुष नो कीता सिरजणहार कूड़ा करकट धरत ते सुट्टे नित जहान फिर भी धरती जिया नो अमृत कर दी दान पहलो जन्मो राम दे 10,000 साल वर्णन उसकी उम्र दा कीता शक्ति नाल आदि कवि भगवान दे कलम ने लिखिया जिस अनुसार आना पिया श्री राम नो उदाई सिर दे भार भोज दिया तद पत्रा आदि पुरख ते ख्याल हीरे मोती समझ के जल छाती नाल लिख के आदर मैन नो वाल्मीकि भगवान दुनिया दी कल्याण दा कीता कैम विधान उत्तम भारत वाजहे जो विद्वान महान पुछते रहे भगवान नूं जो ब्रह्मण दा ज्ञान ओह बचन समझ परमेश्वरी ऋषिया सहज सवा सांबे संता दिला विच इउं करके उत्साह ज्यों श्री राम महाराज जी शरदा संग तस्वीर जड़ ले दिल दे चौखटे अंदर हनुमान तस महावीर जो मंत्र रहे उचार दे आद पुरख अंगपाल ऋषिया मुनिया अपने दिल विच ले संभाल प्रकृति बारे भगत जन जो करते रहे प्रश्न उस बारे भगवान जी जो करते रहे प्रवचन सूरज तारे चंद्रमा धरती ते असमान कण कण अंदर शक्तिया भरिया ज्यों भगवान ग्रह नक्षत्र राशिया कुल ज्योतिष दे चिन्ह किद्दां पैंदी रात है किद्दां चढ़दा दिन
ਨ੍ਰਿਤਕਾਰੀ ਸੰਗੀਤ ਵਿੱਚ ਬੋਲਣ ਦਾ ਅੰਦਾਜ਼। ਰਿਸ਼ੀ ਮੁਨੀ ਰਹੇ ਪੁੱਛਦੇ ਦੱਸਦੇ ਰਹੇ ਮਹਾਰਾਜ, ਵੈਦਿਕ ਜੜੀਆਂ ਬੂਟੀਆਂ ਹਵਨ ਜਗ ਵਰਦਾਨ, ਅਵਗਤ ਮਰਦੇ ਪੁਰਸ਼ ਜੋ ਮਨ ਵਿੱਚ ਰਹੇ ਅਰਮਾਨ। ਉਹਨਾਂ ਦੇ ਕਲਿਆਣ ਦਾ ਪੁੱਛਦੇ ਰਹੇ ਉਪਾਅ। ਰਹੇ ਜਵਾਨੀ ਦੱਸਦੇ ਆਦਿ ਪੁਰਖ ਭੁਲਿਆ। ਜੰਤਰ ਮੰਤਰ ਟੂਣੇ ਧਾਗੇ ਯੋਗ ਸਮਾਧੀ ਢੰਗ, ਜੋ ਜੋ ਪੁੱਛਦੇ ਭਗਤ ਰਹੇ ਦੱਸਦੇ ਸਾਹਿਬ ਨਿਸੰਗ। ਅਗਨੀ ਪਾਣੀ ਪਾਉਣ ਦੇ ਗੁਣ ਪੁੱਛਦੇ ਰਹੇ ਗੁਣਵਾਨ। ਹਰ ਜੁਗਤ ਜਵਾਨੀ ਸ਼ਕਤੀਆਂ ਦੱਸਦੇ ਰਹੇ ਭਗਵਾਨ। ਆਦਿ ਪੁਰਖ ਜੋ ਬੋਲਦੇ ਸੰਸਕ੍ਰਿਤ ਦੇ ਬੋਲ, ਉਹ ਮੰਤਰ ਕਵਿਤਾ ਕਲਾ ਵਿੱਚ ਬਣ ਕੇ ਰਹੇ ਅਡੋਲ। ਸੰਸਕ੍ਰਿਤੀ ਵਿਦਿਆ ਆਦਿ ਸਮੇਤੀ ਆਮ, ਟੌਂਕੇ ਚੁੱਲਿਆ ਰਾਜ ਸਭਾ ਤੱਕ ਬੋਲਣ ਲੋਕ ਤਮਾਮ। ਮਾਂ ਦੇ ਦੁੱਧ ਚੋਂ ਸੰਸਕ੍ਰਿਤੀ ਸਭ ਨੂੰ ਮਿਲਦੀ ਲੋ। ਸੰਸਕ੍ਰਿਤੀ ਮਾਣਦੇ ਕੁੱਲ ਲੋਕੀ ਖੁਸ਼ਬੂ। ਸੰਸਕ੍ਰਿਤ ਵਿੱਚ ਮੰਤਰ ਜੋ ਜੋ ਬੋਲੇ ਸਨ ਭਗਵਾਨ। ਚਾਰ ਜਵਾਨੀ ਸਭ ਲੋਕਾਂ ਨੂੰ ਈਸ਼ਵਰ ਦੇ ਵਰਦਾਨ। ਰਿਸ਼ੀਆਂ ਮੁਨੀਆਂ ਬੈਠ ਕੇ ਕਰਕੇ ਸੋਚ ਵਿਚਾਰ, ਲਿਖ ਲਿਖ ਪੱਤਰ ਪਿਆਰ ਦੇ ਭੇਜੇ ਵਿੱਚ ਸੰਸਾਰ। ਵਾਲਮੀਕ ਭਗਵਾਨ ਜੋ ਕਰਦੇ ਰਹੇ ਫਰਮਾਨ, ਗ੍ਰੰਥਾਂ ਅੰਦਰ ਸਾਂਭ ਲੈ ਲਿਖ ਕੇ ਕੁੱਲ ਗਿਆਨ। ਤਾਂ ਕਿ ਮੰਤਰ ਈਸ਼ਵਰੀ ਪੜ੍ਹ ਪੜ੍ਹ ਕੇ ਵਿਦਵਾਨ, ਤ੍ਰੈ ਲੋਕੀ ਦੇ ਜੀਆਂ ਦੀ ਕਰਨ ਸਦਾ ਕਲਿਆਣ। ਕਰਦੇ ਰਹੇ ਪ੍ਰਵਚਨ ਜੋ ਸ਼੍ਰੀ ਵਾਲਮੀਕ ਮਹਾਰਾਜ, ਕੰਠ ਜਵਾਨੀ ਉਹਨਾਂ ਨੂੰ ਕਰਦੇ ਰਹੇ ਵਿਦਵਾਨ। ਪਹੁੰਚਣ ਵਿੱਚ ਕਸ਼ਮੀਰ ਦੇ ਉਹ ਵਿਦਵਾਨ ਮਹਾਨ। ਆਦਿ ਕਵੀ ਦੇ ਜਿਨ੍ਹਾਂ ਨੂੰ ਯਾਦ ਹਨ ਫਰਮਾਨ। ਵਾਲਮੀਕ ਭਗਵਾਨ ਦਾ ਇੱਕ ਇੱਕ ਸ਼ਬਦ ਮਹਾਨ। ਸ਼ਬਦਾਂ ਅੰਦਰ ਬੰਦ ਹੈ ਕੁੱਲ ਬ੍ਰਹਮਾ ਦਾ ਗਿਆਨ। ਆਦਿ ਕਵੀ ਭਗਵਾਨ ਦਾ ਬੋਲਿਆ ਇੱਕ ਇੱਕ ਬੋਲ। ਖੋਜੀਆ ਦੇ ਲਈ ਜੱਗ ਵਿੱਚ ਅਸਰਪਿਆ ਦੇ ਬੋਲ। ਵਾਲਮੀਕ ਭਗਵਾਨ ਦੇ ਜਿਨ੍ਹਾਂ ਨੂੰ ਮੰਤਰ ਯਾਦ, ਉਹ ਦੇਣ ਸਾਨੂੰ ਆਣ ਕੇ ਸ਼ਬਦਾਂ ਦਾ ਪ੍ਰਸਾਦ। ਤ੍ਰੈਲੋਕੀ ਸਾਜਣ ਲੱਗਿਆ ਵਾਲਮੀਕ ਭਗਵਾਨ। ਬਖਸ਼ੇ ਸਨ ਕਸ਼ਮੀਰ ਨੂੰ ਆਦਿ ਪੁਰਖ ਵਰਦਾਨ। ਮਾਤ ਲੋਕ ਦਾ ਸਵਰਗ ਹੈ ਸ਼੍ਰੀਨਗਰ ਕਸ਼ਮੀਰ। ਜਿਸ ਥਾਂ ਚਸ਼ਮੇ ਅੰਮ੍ਰਿਤੀ ਰੋਗੀਆਂ ਲਈ ਅਕਸੀਰ। ਚਸ਼ਮਿਆਂ ਵਿੱਚੋਂ ਵਗਦਾ ਠੰਡੇ ਤੱਤੇ ਜਲ। ਰੋਗੀ ਹਰ ਪ੍ਰਕਾਰ ਦੇ ਜਿੱਥੋਂ ਹੁੰਦੇ ਵੱਲ। ਜਿੱਥੇ ਚੰਦਨ ਬਾੜੀਆ ਫਲਾ ਸਿੰਗਾਰੇ ਰੁੱਖ। ਕੇਸਰ ਬਖਸ਼ੇ ਜਗ ਨੂੰ ਜਿਸ ਧਰਤੀ ਦੇ ਕੁੱਖ। ਵੇਲਾ ਬਾਗਾ ਝਰਨਿਆਂ ਝੀਲਾਂ ਨੇ ਪ੍ਰਤੱਖ ਕਰ ਦਿੱਤੀ ਕਸ਼ਮੀਰ ਦੀ ਸਵਰਗ ਸੁੰਦਰ ਦਖ। ਹੁਸਨ ਦੇਸ਼ ਕਸ਼ਮੀਰ ਦਾ ਨੈਣੀ ਆਏ ਸਰੂਰ। ਹਰ ਗੱਭਰੂ ਮੁਟਿਆਰ ਚੋਂ ਚਮਕੇ ਰਵੀ ਨੂਰ। ਆਦਿਵਾਸੀਆ ਦੇਸ਼ ਦਾ ਇਸ ਦਾ ਡਿੱਠਾ ਜਲਵਾ ਜਾ। ਸੰਸਕ੍ਰਿਤ ਦੇ ਮਹਾਵਿਦਿਆਲੈ ਖੋਲੇ ਇੱਥੇ ਥਾਂ। ਹੁਣ ਆਦਿ ਪੁਰਖ ਦੇ ਬੈਠ ਕੇ ਇਸ ਥਾਂ ਪਰ ਜਾਂਦ। ਰਿਸ਼ੀ ਮੁਨੀ ਤੇ ਸੰਤ ਜਨ ਸੂਰਜ ਤਾਰੇ ਚੰਦ। ਬ੍ਰਹਮ ਸਰ ਕੰਡੇ ਬੈਠ ਕੇ ਆਲਮ ਨਾਲ ਪਿਆਰ। ਚੁਣ ਚੁਣ ਮੰਤਰ ਈਸ਼ਵਰੀ ਕਰਦੇ ਗ੍ਰੰਥ ਤਿਆਰ। ਮੰਤਰ ਕਰ ਕਰ ਜਦ ਜੋ ਲਿਖਦੇ ਰਹੇ ਵਿਦਵਾਨ। ਓਜ ਪੱਤਰਾ ਸਾਂਭਿਆ ਉਹ ਆਦਿ ਪੁਰਖ ਦਾ ਗਿਆਨ। ਰਿਗ ਵੇਦ ਤੇ ਯਜੁਰਵੇਦ ਜਿਸ ਵਿੱਚ ਗਿਆਨ ਅਨੰਤ। ਵੱਖਰੇ ਵੱਖਰੇ ਵਿਸ਼ੇ ਦੇ ਵੱਖਰੇ ਵੱਖਰੇ ਗ੍ਰੰਥ। ਅਥਰ ਵੇਦ ਤੇ ਸਾਮ ਵੇਦ ਲਈ ਪੈ ਗਏ ਰਿਸ਼ੀ ਅਦੀਬ ਵੱਖਰੇ ਵੱਖਰੇ।
ਮੰਤਰ ਕਰਕੇ ਤਈ ਜਾਂਦੇ ਤਰਤੀਬ। ਆਦਿ ਪੁਰਖ ਜੋ ਪੂਰਨਾ ਮੰਤਰ ਗਏ ਉਚਾਰ। ਕੀਤੇ ਰਿਸ਼ੀਆ ਉਹਨਾਂ ਚੋਂ ਚਾਰੇ ਵੇਦ ਤਿਆਰ। ਵੇਦ ਵਤਨ ਦੀ ਸਭਿਅਤਾ, ਵੇਦ ਵਤਨ ਦੀ ਸ਼ਾਨ। ਪੂਰਨ ਵਿਰਸਾ ਵੇਦ ਨੇ ਭਾਰਤ ਦੀ ਪਹਿਚਾਣ।